देर रात सचखंड श्री हरिमंदर साहब के बाहर जोरदार धमाका होया। धमाके की आवाज सुन के बाहरों आए श्रद्धालु और दरबार साहब के बाहर बरामदे सुते लोग डर गए ते कुछ इस धमाके के कारण मामूली अजिहे जख्मी भी हो जिन्हों का तुरंत इलाज करवाया गया। पुलिस अधिकारी भी मौके से पुजे, उन्होंने वालों जांच शुरू की गई। उत्थे सुते और बाहरों आए श्रद्धालुओं का कहना है कि सानू समझ ही नहीं आई कि एकदम जबरदस्त धमाका होया। उन्होंने कहा कि कुछ कंकरे आके साडे लगियां ते कुछ श्रद्धालु बाहर आए सन जिन्हां विच कुछ कुड़ियां दे भी कंकरे वजन कारण और जख्मी हो गए जिन्हां नूं इलाज दे लई भेज दिता गया है। उन्होंने कहा है कि धमाका होने तो बाद एकदम अग दियां तेज लपटां ते धुआं उपर नूं उठन लग पिया। सानू समझ नहीं आई कि बनया की है, सिलेंडर भी फटिया भी हो सकता है, पर यह बंब धमाका नहीं सी। उत्थे मौके ते पुजे ACP पुलिस अधिकारी ने मीडिया नूं जानकारी दिंदा होया उन्हें कहा है कि बंब धमाका नहीं होया। दरबार साहब के बाहर पार्किंग विच बहुत वड्डा शीशा लगा होया सी जिसका यह धमाका होया है। उन्हें कहा कि पार्किंग दे नाल रेस्टोरेंट है, उसकी चिमनी दे ज़्यादा गर्म होने करके उस विच गैस बन गई, जिसकी गैस बनने दे नाल यह शीशा टुट गया ते इसका जोरदार धमाका होया। होर कोई भी डर वाली गल नहीं है। ਦੀਪ ਸਿੰਘ ਹੈ ਮੇਰਾ ਨਾਮ। ਕੀ ਦੇਖਿਆ ਤੁਸੀਂ ਇੱਥੇ ਜਦੋਂ ਉੱਥੇ ਪਹੁੰਚੇ ਸੀ? ਅਸੀਂ ਜਦੋਂ ਅਸੀਂ ਪਰੇ ਨੂੰ ਇਹ ਬੰਨੇ ਨੂੰ ਸਾਡੀ ਪੇਠੀ ਜੇ ਬੰਨੇ ਬਲਾਸਟ ਹੋਇਆ, ਮਤਲਬ ਵੀ ਆਵਾਜ਼ ਸਾਨੂੰ ਸੁਣ 'ਚ ਆਈ ਆ ਇੱਕਦਮ ਬਹੁਤ। ਅਤੇ ਜਦੋਂ ਆਪਾਂ ਇੱਧਰ ਨੂੰ ਸਾਡੀ ਪੇਠੀ ਸੀ, ਪੇਠ ਦੇ ਵਿੱਚ ਨਾ ਕੋਈ ਕੈਂਕਰਾਂ ਜਿਹੀਆਂ ਆਣ ਕੇ ਵੱਜੀਆਂ ਸਾਡੇ ਸਾਰਿਆਂ ਦੇ। ਅਤੇ ਇੱਥੇ ਨਾ ਆਪਾਂ ਜਦੋਂ ਇੱਧਰ ਨੂੰ ਮੂੰਹ ਕੀਤਾ, ਸਾਹਮਣੇ ਆਟੋ ਖਲੋਤਾ, ਇਹ ਲੜਕੀਆਂ ਆਈਆਂ ਹੀ ਆਈ ਬਾਹਰੋਂ ਕੋਈ ਦਰਸ਼ਨ ਕਰਨ ਨਾ, ਉਹਨਾਂ ਦੇ ਨਾ ਵੱਜਦੇ ਆ ਜੋ ਕੱਚ ਕੇ ਪਤਾ ਨਹੀਂ ਕੀ ਵੱਜਿਆ ਹੁਣ ਉਹਨਾਂ ਦੇ ਸਾਰਾ ਨਾ ਇੱਥੇ ਆਪਣਾ ਬਾਹਾਂ ਤੋਂ ਹੱਥਾਂ ਤੋਂ ਵੱਜਦਾ ਵਾ ਅਤੇ ਉਹ ਮਤਲਬ ਉਹਨਾਂ ਦਾ ਹੱਥ ਹੁੱਥ ਪਾੜ ਜਾਂਦੇ ਉਹਦੇ ਨਾਲ। ਅਤੇ ਜਦੋਂ ਆਪਾਂ ਇਹਨੂੰ ਵੇਖਿਆ ਇੱਕਦਮ ਬਲਾਸਟ ਹੋਇਆ ਨਾ, ਜਦੋਂ ਅੱਗ ਜੀ ਉੱਪਰ ਨੂੰ ਗਈ ਆ ਅਤੇ ਅੱਗ ਤੋਂ ਜਲਦੀ ਧੂੰਏ 'ਚ ਅਤੇ ਬਾਇਓ ਸਮੈਲ ਜੀ ਆਉਣ ਲੱਗੀ ਜਿੱਦਾਂ ਆਪਣੀ ਪਟਾਸ ਦੀ ਹੁੰਦੀ ਹੈ। ਕਿੰਨੇ ਕੁ ਬੰਦੇ ਇੱਥੇ ਜ਼ਖਮੀ ਹੋਏ? ਇਹੋ 10-12 ਲੜਕੀਆਂ ਸੀ, ਉਹਨਾਂ 'ਚੋਂ ਪਤਾ ਨਹੀਂ ਹੁਣ ਕਿੰਨੇ ਜ਼ਖਮੀ ਹੋਏ। ਦੋਵਾਂ ਤਿੰਨਾਂ ਦੇ ਨਾਲ ਆਪਾਂ ਜਾ ਕੇ ਦਵਾਈ ਲੈ ਕੇ ਪੱਟੀਆਂ ਕਰਵਾ ਕੇ। ਹਾਂਜੀ, ਕੀ ਲੱਗਦਾ ਕਿ ਬੰਬ ਬਲਾਸਟ ਹੋਇਆ ਜਾਂ ਕੀ? ਨਹੀਂ ਹੁਣ ਇਹ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਇੱਕਦਮ ਠਾ ਜੇ ਦੀ ਆਵਾਜ਼ ਆਈ ਆ ਅਤੇ ਉਹ ਤੋਂ ਬਾਅਦ ਇੱਕ ਲਾਟ ਜੀ ਨੰਗੀ ਉੱਪਰ ਅੱਗ ਦੀ ਅਤੇ ਉਹ ਤੋਂ ਵੇਖਿਆ ਦੇ ਬਾਅਦ ਧੂੰਆਂ ਜਿਹਾ ਹੈਗਾ, ਸਮੈਲ ਜੀ ਆਉਣ ਲੱਗ ਪਈ ਪਟਾ। ਕਰਨਦੀਪ ਸਿੰਘ ਜੀ, ਅਸੀਂ ਤਾਂ ਸਾਹਮਣੇ ਬੈਠੇ ਹਾਂ ਤਾਂ ਆਪਣਾ ਮੂੰਹ ਭਰੇ ਨੂੰ ਹੀ ਅਤੇ ਅਚਾਨਕ ਖੜਾਕ ਹੁੰਦਾ ਆ ਅਤੇ ਸਾਡੀ ਪਿੱਠ 'ਤੇ ਆਣ ਕੇ ਕੈਂਕਰਾਂ ਵੱਜਦੀਆਂ ਅਤੇ ਸਾਰੇ ਜਣੇ ਦੀਆਂ ਚੀਕਾਂ ਨਿਕਲ ਗਈਆਂ ਇੱਥੋਂ ਅਤੇ ਸਾਰੇ ਜਣੇ ਕੁਝ ਆਪਣੇ ਬਾਹਰੋਂ ਆਏ ਸੀ, ਇੱਥੇ ਲੰਘਦੇ ਪਏ ਸੀ, ਪੰਚਕੂਲਾ ਤੋਂ ਆਏ ਸੀ, ਉਹ ਲੇਡੀ ਸੀ ਕੋਈ ਸਕੂਲ ਵੱਲੋਂ ਆਈਆਂ ਸੀ ਅਤੇ ਉਹਨਾਂ ਦੇ ਹੱਥਾਂ ਹੱਥਾਂ 'ਤੇ ਆਪਣੇ ਕੈਂਕਰਾਂ ਵੱਜੀਆਂ, ਕੋਈ ਸਾਡੇ ਵੱਜੀਆਂ ਵੀ, ਸਾਡੇ ਦੂਰ ਸੀ ਥੋੜ੍ਹਾ, ਦਰਖਤ ਸੀ ਉਹਨਾਂ ਕਰਕੇ ਬਚਾਅ ਹੋ ਗਿਆ। ਅਤੇ ਬਾਕੀ ਜਦੋਂ ਅਸੀਂ ਮੁੜ ਕੇ ਦੇਖਿਆ ਬਹੁਤ ਧੂੰਆਂ ਸੀ ਅਤੇ ਜਿੱਦਾਂ ਅੱਗ ਦਾ ਗੋਲਾ ਹੀ ਤਾਂ ਨੂੰ ਚੜ੍ਹਦਾ ਦੇਖਿਆ ਸੀ, ਵੀ ਅੱਗ ਦਾ ਜਿਵੇਂ ਤਾਂ ਨੂੰ ਚੜ੍ਹਦੀ ਹੈ ਨਾ ਉਹ ਚੀਜ਼ ਜ਼ਮੀਨ ਤੋਂ ਤਾਂ ਜਾਂਦੀ ਦੇਖੀ ਅਸੀਂ, ਇਹੋ ਹੀ ਦੇਖਿਆ ਜੀ। ਬਸ ਕੋਈ ਕਹਿ ਨਹੀਂ ਸਕਦੇ, ਹੈ ਬਲਾਸ ਸੀ, ਇਹ ਨਹੀਂ ਕਹਿ ਸਕਦੇ ਵੀ ਕਾਹਦਾ ਬਲਾਸ ਸੀ, ਕੋਈ ਸਿਲੰਡਰ ਫਟਿਆ ਵੀ ਕਹਿ ਦਿੰਦਾ, ਕੋਈ ਕੁਝ ਕਹਿ ਰਿਹਾ, ਕੋਈ ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ। ਹਾਂਜੀ, ਕੀ ਨਾਮ ਤੇਰਾ? ਸੋਨੂ ਰਾਜਪੂਤ। ਹਾਂ, ਕੀ ਕਰਨ ਦੇ ਆਏਗਾ ਇੱਥੇ? ਮੈਂ ਸੁੱਤਾ ਪਿਆ ਸਰ। ਕੀ ਹੋਇਆ? ਬਸ ਇੱਕ ਵਾਰੀ ਬਲਾਸ ਹੋਇਆ, ਬਸ ਪਟਾ ਕਰਦਾ ਆਵਾਜ਼ ਆਈ ਹੈ ਅਤੇ ਐ ਨਹੀਂ ਪਤਾ ਕੀ ਹੋਇਆ ਕੀ ਨਹੀਂ, ਐ ਸਿੱਧਾ ਆਣ ਕੇ ਮੇਰੇ ਪਟਾ, ਮੈਂ ਜਦੋਂ ਮੈਂ ਉੱਠਿਆ ਵਾਂ ਅਤੇ ਨਾਲ ਹੀ ਮੈਂ ਪਟ ਵੇਖਿਆ ਛਿੱਲਿਆ ਗਿਆ ਪੱਟ ਨਾਲ ਹੀ, ਡੂੰਘ ਵੱਜ ਗਿਆ ਮੇਰੇ ਸਰ, ਹੋਰ ਕੁਛ ਨਹੀਂ ਹੋਇਆ। ਪੁਲਿਸ ਆਈ ਹੈ, ਕੋਈ ਪਤਾ ਲੱਗਾ? ਪੁਲਿਸ ਆਈ ਹੈ, ਮੈਨੂੰ ਲੈ ਕੇ ਗਏ, ਕਿੰਨੇ ਭਰੇ ਪੱਟੀ ਕਰਾ ਦਿੰਦੇ ਆ, ਪੱਟੀ ਲੈ ਕੇ ਨਹੀਂ ਕਰਵਾਈ ਉਹਨਾਂ ਨੇ ਅਤੇ ਨਾਲ ਹੀ ਬਲਾਸ ਹੋਇਆ ਇੱਕ ਵਾਰੀ ਸਰ, ਸਰ ਸਾਰਾ ਖਿਲਾਰ ਪਿਆ ਵੇਖੋ ਉੱਤੇ, ਹੋਰ ਕੁਛ ਨਹੀਂ ਸਰ। ਹਾਂਜੀ ਸਰ, ਇੱਥੇ ਨਹੀਂ ਹੋਟਲ ਲੈ, ਜੋ ਆਪਣਾ ਦਿਲ ਕਰਿਆ ਤੁਸੀਂ ਇੱਥੇ ਨਹੀਂ ਤਾਂ ਹੋਟਲ ਲੈ, ਜਿਹੜੇ ਮਰਜ਼ੀ ਘਰ ਬਾਹਰ ਨਹੀਂ ਗਾ ਸਰ ਆਪਣਾ, ਇੱਥੇ ਸੁਣੋ ਠੀਕ ਹੈ। ਹਾਂਜੀ, ਮੈਂ ਆਣ ਕੇ ਮੌਕਾ ਦੇਖਿਆ, ਇਹ ਮਤਲਬ ਜਿਹੜਾ ਪਾਰਕਿੰਗ ਹੈ ਇਹਦਾ ਮਤਲਬ ਸ਼ੀਸ਼ਾ ਟੁੱਟਿਆ ਹੋਇਆ ਅਤੇ ਕੋਈ ਇਹੋ ਜਿਹੀ ਬਲਾਸਟ ਵਾਲੀ ਜਿਹੜੀ ਹੈ, ਇੱਥੇ ਚਿਮਨੀ ਜਾਂਦੀ ਹੈ, ਕਿ ਰੈਸਟੋਰੈਂਟ ਹੈ ਨਾਲ, ਉਹ ਚਿਮਨੀ ਹੈ ਜਿਹੜਾ ਉਹ ਗਰਮ ਆ ਮਤਲਬ ਹੋਣ ਕਰਕੇ, ਜੇ ਅੰਦਰ ਕੋਈ ਗੈਸ ਬਣ ਗਈ ਉਹਦੇ ਕਰਕੇ ਇਹ ਸ਼ੀਸ਼ਾ ਟੁੱਟਿਆ ਹੋ ਸਕਦਾ। ਹੋਰ ਕੋਈ ਜਿਸ ਤਰ੍ਹਾਂ ਦਾ ਕੋਈ ਬੰਬ ਧਮਾਕੇ ਵਾਲੀ ਗੱਲ ਹੈ ਉਹ ਕੋਈ ਇੱਥੇ ਇਕਿਊਪਮੈਂਟ ਕੋਈ ਨਜ਼ਰ ਨਹੀਂ ਆਇਆ, ਅਫਵਾਹ ਹੀ ਹੈ। ਜਿੱਦਾਂ ਲੋਕਾਂ ਨੇ ਸਰ ਲੋਕਾਂ ਨੇ ਦੇਖਣ 'ਚ ਇੱਥੇ ਦੱਸਿਆ ਕਿ ਜਿੱਦਾਂ ਇੱਥੇ ਜਦੋਂ ਬਲਾਸਟ ਹੋਇਆ ਬਲਾਸਟ ਦੀ ਗੱਲ ਕਰ ਰਹੇ ਆ ਕਿ ਕਾਫੀ ਧੂੰਆਂ ਵੀ ਹੋ ਗਿਆ ਸੀਗਾ, ਜੇ ਗੈਸ ਦੀ ਗੱਲ ਕਰੀਏ ਤਾਂ ਗੈਸ ਨਾਲ ਧੂੰਆਂ ਨਹੀਂ ਹੁੰਦਾ ਕਿ ਜੇ ਬਲਾਸਟ ਹੋਇਆ ਧੂੰਆਂ ਵੀ ਕਾਫੀ ਆਈ ਹੈ। ਧੂੰਆਂ ਵੈਸੇ ਜਿਹੜੀ ਉਹ ਚਿਮਨੀਆਂ ਨੇ ਨਾ, ਉਹ ਚਿਮਨੀਆਂ ਦੀ ਗੈਸ ਵੀ ਹੋ ਸਕਦੀ। ਠੀਕ ਹੈ ਜੀ। ਹਾਂਜੀ ਹਾਂਜੀ।